वाहिगुरु जी का खालसा वाहिगुरु जी की फतेह। अनमोल विचार चैनल विच तुहाडा स्वागत है। अपनी अज दी वीडियो दा विषय है कि वाहिगुरु अकाल पुरख जी दी कृपा हासिल करन दे लई, उस वाहिगुरु अकाल पुरख जी दे चरणा दे नाल जुड़न दे लई सानू इन्हां 10 गल्लां कह लो जां 10 नियम कह लो ये जिंदगी दे विच अपनाउणे पैणगे। तां ये 10 गल्लां ने जो सानू अपने वाहिगुरु अकाल पुरख जी दे चरणा दे नेड़े लैके जांदियां ने, जां कह लो ये 10 कदम ने जो सानू निरंकार दे घर वल लैके जांदे ने। तां अज दी वीडियो दे विच उहनां 10 गल्लां 10 नियमां बारे गल करांगे। इस करके पूरी ही वीडियो नो अंत तक ध्यान दे नाल सुनना अते समझना अते कमेंट बॉक्स दे विच अपने विचार अपने सुझाव जरूर लिखने। तो आओ आज दी वीडियो शुरू करते हैं। तो देखो जी आपां सब कहिंदे आ कि सानूं वाहिगुरु अकाल पुरख जी दी कृपा चाहीदी आ, वाहिगुरु जी दा मेहर भरिया हथ साडे सिर उपर होना चाहीदा है। पर वाहिगुरु अकाल पुरख जी दी मेहर कृपा हासिल करन दे लई सानू कुछ गल्लां दा ध्यान रखना पैंदा है। आपां पाठ जरूर करदे आं बाणी पढ़दे आं पर किते ना किते कुछ गलतियां कर बैठदे आं। तां अपनी अज दी वीडियो दे विच आपां वाहिगुरु अकाल पुरख जी तक पहुंचाउण वाले इन्हां 10 नियमां दी गल करनी आ। तां सब तों पहला नियम आ जां सब तों पहली गल है सुनना। सब तों पहला कदम आ मेरे वाहिगुरु अकाल पुरख जी वल निरंकार दे घर दे नाल जुड़न वाल वह है सुनना। जेकर आपां सतगुरु दी कृपा हासिल करना चाहुंदे आ मालक दे नाल जुड़ना चाहुंदे आ तां सब तों पहला सानू सुनण दी आदत पाउणी पैणी आ। इस करके जिथे भी गुरबाणी दा प्रवाह चल रहा होवे चाहे आपां गुरु घर विच बैठे होईए चाहे आपां अपने घर दे विच बैठे बाणी चल रही होवे तां अखां बंद करके बाणी नूं सुनण दा यतन करो, क्योंकि ज्यों ही बाणी साडे अंदर जावेगी साडा अंदर साफ निर्मल होना शुरू हो जाएगा। तो ज्यों ही साडा मन निर्मल साफ शुद्ध होवेगा त्यों ही साडे वाहिगुरु अकाल पुरख जी दा वास होवेगा। इस करके पहला कदम तो सुनना ही है कि सुनण दी आदत पाओ। जदों सुनण दी आदत पावांगे तां फिर साडे मन नूं आनंद आवेगा तां साडा कदम अपने आप अगली पौड़ी ते वध जावेगा। अगली पौड़ी केड़ी आ? पढ़ना। पहला सुनने दी आदत पाई सुनने च आनंद पाया तो फिर पढ़न नूं भी जी करेगा। इस करके पढ़न दी आदत नूं अपनाउणा है भाव कि वार वार बाणी पढ़नी आ। देखो जी जिस भी चीज नूं आपां वार वार पढ़दे आ जिस चीज दा वार वार अभ्यास करदे आ तो उस चीज दे विच साडा मन लगदा है साडी रुचि वधदी आ सानू उस बारे जानकारी मिलदी आ। इस करके सुनण तो बाद पढ़न दी आदत पाउणी आ। वध तो वध बाणी पढ़न दा यतन करना है अते बाणी दे अर्थ समझण दी कोशिश करनी आ, क्योंकि जदों आपां बाणी दे अर्थ समझणे शुरू कर दित्ते तां आपणा अपने आप मन लगना शुरू हो जाना है। जिस तरह बाणी सुनण दे नाल साडे कन्नां विच मिठास आउंदी आ उसे ही तरह बाणी पढ़न दे नाल साडी रसना साडियां अक्खां दे विच वी मिठास आउंदी आ ਅਤੇ ਬਾਣੀ ਦੇ ਅਰਥ ਸਮਝਣ ਦੇ ਨਾਲ ਸਾਡੇ ਹਿਰਦੇ ਵਿੱਚ ਮਿਠਾਸ ਆਉਂਦੀ ਆ। ਇਸ ਕਰਕੇ ਪਹਿਲਾਂ ਸੁਣਨਾ ਫਿਰ ਪੜ੍ਹਨਾ ਅਤੇ ਤੀਸਰਾ ਕਦਮ ਹੈ ਗਾਉਣਾ। ਦੇਖੋ ਜੀ ਜੋ ਮਨੁੱਖ ਪਹਿਲੇ ਕਦਮ ਦੇ ਨਾਲ ਜੁੜ ਗਿਆ ਭਾਵ ਕਿ ਬਾਣੀ ਸੁਣਨ ਦੀ ਆਦਤ ਪੈ ਗਈ ਫਿਰ ਪੜ੍ਹਨ ਦੀ ਆਦਤ ਪੈ ਗਈ ਤਾਂ ਜੇਕਰ ਆਪਾਂ ਸ਼ਬਦ ਗੁਰੂ ਦੇ ਨਾਲ ਜੁੜਨਾ ਚਾਹੁੰਦੇ ਆ ਸ਼ਬਦ ਗੁਰੂ ਦੇ ਨਾਲ प्यार पक्का पाउणा चाहुंदे आ तां फिर पढ़ के जो सानू समझ आई सी जेकर आपां उस नूं गाउणा शुरू कर दईए। देखो जदों आपां जपजी साहिब जी दी बाणी पढ़दे आ तां जदों गा के पढ़ांगे ना बड़ा आनंद आउंदा है। एक पौड़ी पढ़ लई दूसरी पौड़ी नूं गा लिया इस तरह आनंद बहुत वधदा है ते सानू समझ भी बड़ी आसानी दे नाल आउंदी आ। इस तरह दिल करदा है कि बाणी नूं पढ़दे जाइए। इस करके कोशिश करिया करो कि सुनना पढ़ना अते गाउणा बाणी नूं गा के भी पढ़िया करो कदे कदे। ते गाउण तो मतलब ये नहीं है कि उच्ची उच्ची हेक लाउणियां, बड़े आराम नाल प्यार सत्कार दे नाल जिस तरह पहला क्या कि एक पौड़ी पढ़ ली दूसरी पौड़ी गा ली। कई बार विचो विचो कई शब्द अजे आउंदे ने जदों आपां अपने आप ही गा के पढ़ना शुरू कर दिंदे आ वाहिगुरु अकाल पुरख जी दी कृपा हुंदी है। उस तो बाद चौथा कदम कि वाहिगुरु जी दे नाल गल्लां करनियां ने। एक गल्लां तां जदों आपां अपने वाहिगुरु अकाल पुरख जी दे नाल अपना दुख जां सुख सांझा करदे आ तां आपां गल्लां दे रूप विच करदे आ ना,
ਕਈ ਵਾਰ ਆਪਾਂ ਨੂੰ ਪਤਾ ਨਹੀਂ ਹੁੰਦਾ ਕਿ ਆਪਾਂ ਵਾਹਿਗੁਰੂ ਅਕਾਲ ਪੁਰਖ ਜੀ ਦੇ ਨਾਲ ਕਿੰਨੀਆਂ ਗੱਲਾਂ ਕਰ ਲੈਂਦੇ ਆ। ਉਸੇ ਤਰ੍ਹਾਂ ਜਦੋਂ ਆਪਾਂ ਬਾਣੀ ਪੜ੍ਹਨੀ ਆ ਤਾਂ ਬਾਣੀ ਕੀ ਆ, ਬਾਣੀ ਆ ਪ੍ਰਤੱਖ ਗੁਰੂ ਨਾਨਕ ਪਾਤਸ਼ਾਹ, ਤੇ ਜਿਹੜੇ ਬਾਣੀ ਦੇ ਸ਼ਬਦ ਨੇ ਅੱਖਰ ਨੇ ਉਹ ਪਾਤਸ਼ਾਹ ਦੇ ਬੋਲ ਨੇ। ਕਿ ਜਦੋਂ ਪ੍ਰਤੱਖ ਗੁਰੂ ਨਾਨਕ ਪਾਤਸ਼ਾਹ ਜੀ ਨੂੰ ਜਾਣ ਕੇ ਬਾਣੀ ਪੜ੍ਹਦੇ ਆ ਸੁਣਦੇ ਆ ਤਾਂ ਫਿਰ ਸਾਨੂੰ ਸਾਡੇ ਸਾਰੇ ਸਵਾਲਾਂ ਦੇ ਜਵਾਬ ਮਿਲਦੇ ਨੇ। ਫਿਰ ਇੰਜ ਲੱਗਦਾ ਕਿ ਜਿਵੇਂ ਗੁਰੂ ਸਾਹਿਬ ਸਾਡੇ ਨਾਲ ਗੱਲਾਂ ਕਰ ਰਹੇ ਹੋਣ, ਸਾਡੀਆਂ ਗੱਲਾਂ ਦੇ ਸਵਾਲਾਂ ਦੇ ਜਵਾਬ ਦੇ ਰਹੇ ਹੋਣ। ਤਾਂ ਉਸ ਤੋਂ ਬਾਅਦ ਪੰਜਵਾਂ ਕਦਮ ਕਿ ਜੋ ਵੀ ਆਪਾਂ ਪੜ੍ਹਿਆ ਸੁਣਿਆ ਗਾਇਆ ਗੱਲਾਂ ਕੀਤੀਆਂ ਉਸ ਉਪਦੇਸ਼ ਨੂੰ ਪੜ੍ਹ ਸੁਣ ਗਾ ਕੇ ਉਸਦੀ ਗਹਿਰਾਈ ਤੱਕ ਪਹੁੰਚਣਾ, ਭਾਵ ਕਿ ਉਸਨੂੰ ਆਪਣੇ ਹਿਰਦੇ ਵਿੱਚ ਵਸਾਉਣਾ। ਕਿ ਗੁਰਬਾਣੀ ਦੇ ਅਰਥ ਸਮਝਣੇ ਨੇ, ਅਰਥਾਂ ਦੀ ਗਹਿਰਾਈ ਤੱਕ ਜਾਣਾ ਹੈ। ਜਿਉਂ ਜਿਉਂ ਆਪਾਂ ਗੁਰਬਾਣੀ ਦੀ ਗਹਿਰਾਈ ਤੱਕ ਪਹੁੰਚਣਾ ਸ਼ੁਰੂ ਕਰਾਂਗੇ, ਸ਼ਬਦ ਖੋਜ ਸ਼ੁਰੂ ਕਰਾਂਗੇ, ਤਿਉਂ ਤਿਉਂ ਸਾਡੇ ਆਪਣੇ ਅੰਦਰ ਦੀਆਂ ਪਰਤਾਂ ਖੁੱਲਦੀਆਂ ਜਾਣਗੀਆਂ। ਜਦੋਂ ਸਾਡੇ ਅੰਦਰ ਦੀਆਂ ਪਰਤਾਂ ਖੁੱਲਣਗੀਆਂ ਤਾਂ ਸਾਡਾ ਛੇਵਾਂ ਕਦਮ ਆਪਣੇ ਆਪ ਗੁਰੂ ਦੇ ਚਰਨਾਂ ਦੇ ਨਾਲ ਜੁੜ ਜਾਣਾ ਹੈ, ਗੁਰੂ ਵੱਲ ਵੱਧ ਜਾਣਾ ਹੈ। ਉਹ ਛੇਵਾਂ ਕਦਮ ਆ ਕਿ ਜਦੋਂ ਸਾਡੀਆਂ ਪਰਤਾਂ ਖੁੱਲੀਆਂ ਤਾਂ ਫਿਰ ਸਾਨੂੰ ਸਾਡੇ ਵਿਕਾਰਾਂ ਤੋਂ ਛੁਟਕਾਰਾ ਮਿਲਣਾ ਸ਼ੁਰੂ ਹੋ ਜਾਵੇਗਾ। ਵਿਸ਼ੇ ਵਿਕਾਰ, ਕਾਮ ਕ੍ਰੋਧ ਲੋਭ ਮੋਹ ਹੰਕਾਰ, ਸਾਨੂੰ ਇਹਨਾਂ ਬਾਰੇ ਪਤਾ ਲੱਗੇਗਾ। ਫਿਰ ਅਸੀਂ ਇਹਨਾਂ ਤੋਂ ਛੁਟਕਾਰਾ ਪਾਉਣ ਦਾ, ਇਹਨਾਂ ਤੋਂ ਬਚਣ ਦੇ ਯਤਨ ਕਰਨੇ ਸ਼ੁਰੂ ਕਰਾਂਗੇ। ਉਸ ਤੋਂ ਬਾਅਦ ਆ ਸੱਤਵਾਂ ਕਦਮ ਗੁਰੂ ਸਾਹਿਬ ਜੀ ਦੇ ਚਰਨਾਂ ਦੇ ਨਾਲ ਜੁੜਨ ਦੇ ਲਈ, ਉਹ ਹੈ ਗੁਰੂ ਦੇ ਭਾਣੇ ਨੂੰ ਸਮਝਣਾ ਅਤੇ ਮੰਨਣਾ। ਹਮੇਸ਼ਾ ਗੁਰੂ ਦੀ ਰਜਾ ਵਿੱਚ ਰਹਿਣਾ ਚਾਹੀਦਾ ਹੈ, ਖਿੜੇ ਮੱਥੇ ਆਪਣੇ ਵਾਹਿਗੁਰੂ ਅਕਾਲ ਪੁਰਖ ਜੀ ਦੇ ਫੈਸਲਿਆਂ ਨੂੰ ਪ੍ਰਵਾਨ ਕਰਨਾ ਚਾਹੀਦਾ ਹੈ, ਕਦੇ ਵੀ ਗਿਲੇ ਸ਼ਿਕਵੇ ਨਹੀਂ ਕਰਨੇ ਚਾਹੀਦੇ। ਜਦੋਂ ਵੀ ਕੋਈ ਮਨ ਵਿੱਚ ਗਿਲਾ ਸ਼ਿਕਵਾ ਆਉਂਦਾ ਹੈ, ਸ਼ਿਕਾਇਤ ਆਉਂਦੀ ਆ, ਤਾਂ ਧੰਨ ਗੁਰੂ ਅਰਜਨ ਦੇਵ ਜੀ ਗੁਰੂ ਤੇਗ ਬਹਾਦਰ ਜੀ ਦੇ ਜੀਵਨ ਬਾਰੇ ਪੜ੍ਹਨਾ ਹੈ, ਤਾਂ ਮਨ ਆਪਣੇ ਆਪ ਸ਼ਾਂਤ ਸੰਤੁਸ਼ਟ ਹੋ ਜਾਵੇਗਾ, ਕਿਉਂਕਿ ਸਾਨੂੰ ਸਾਡੇ ਪੰਜਵੇਂ ਪਾਤਸ਼ਾਹ ਨੌਵੇਂ ਪਾਤਸ਼ਾਹ ਨੇ ਇਹੀ ਪੂਰਨੇ ਪਾ ਕੇ ਸਿਖਾਇਆ ਹੈ ਕਿ ਉਸ ਨਿਰੰਕਾਰ ਦੇ ਭਾਣੇ ਨੂੰ ਖਿੜੇ ਮੱਥੇ ਮੰਨਣਾ ਹੈ, ਉਸ ਦੀ ਮੌਜ ਵਿੱਚ ਰਹਿਣਾ ਹੈ। ਉਸ ਤੋਂ ਬਾਅਦ ਅੱਠਵਾਂ ਕਿ ਗੁਰੂ ਦੇ ਗੁਣਾਂ ਨੂੰ ਸੁਣ ਕੇ ਗੁਰੂ ਦੇ ਗੁਣਾਂ ਨੂੰ ਅਪਣਾਉਣਾ ਹੈ। ਗੁਣ ਸਾਡੇ ਅੰਦਰ ਨੇ, ਬਸ ਆਪਾਂ ਉਹਨਾਂ ਗੁਣਾਂ ਨੂੰ ਪਹਿਚਾਨਣਾ ਹੈ ਅਤੇ ਉਹਨਾਂ ਗੁਣਾਂ ਨੂੰ ਹੋਰ ਨਿਖਾਰਨਾ ਹੈ। ਤੇ ਉਹ ਗੁਣ ਕਿਹੜੇ ਨੇ? ਨਿਮਰਤਾ, ਸਹਿਨਸ਼ੀਲਤਾ, ਸਬਰ, ਸੰਤੋਖ। ਇਹਨਾਂ ਗੁਣਾਂ ਦੀ ਆਪਣੇ ਅੰਦਰੋਂ ਪੜਚੋਲ ਕਰਨੀ ਆ, ਇਹਨਾਂ ਨੂੰ ਲੱਭਣਾ ਹੈ, ਲੱਭ ਕੇ ਇਹਨਾਂ ਨੂੰ ਹੋਰ ਨਿਖਾਰਨਾ ਹੈ, ਸਵਾਰਨਾ ਹੈ। ਤੇ ਨੌਵਾਂ ਕਦਮ ਮੇਰੇ ਮਾਲਕ ਦੇ ਨਾਲ ਜੁੜਨ ਦਾ, ਉਹ ਹੈ ਪ੍ਰੇਮ। ਸਭ ਦੇ ਨਾਲ ਪ੍ਰੇਮ ਕਰਨਾ ਹੈ, ਇਸ ਕੁਦਰਤ ਦੇ ਨਾਲ, ਜੀਵਾਂ ਦੇ ਨਾਲ, ਕਿਉਂਕਿ ਜਿੱਥੇ ਪ੍ਰੇਮ ਆ, ਪ੍ਰੇਮ ਹੀ ਸਾਨੂੰ ਉਸ ਮਾਲਕ ਦੇ ਚਰਨਾਂ ਦੇ ਨਾਲ ਜੋੜਦਾ ਹੈ। ਜਦੋਂ ਪ੍ਰੇਮ ਆ ਜਾਂਦਾ ਹੈ ਫਿਰ ਨਫ਼ਰਤ ਖਤਮ ਹੋ ਜਾਂਦੀ ਆ। ਜਿਸ ਦਿਨ ਵੀ ਸਾਡੇ ਅੰਦਰੋਂ ਨਫ਼ਰਤ ਖਤਮ ਹੋ ਗਈ ਫਿਰ ਆਪਣੇ ਆਪ ਗਿਆਨ ਦਾ ਪ੍ਰਕਾਸ਼ ਹੋਵੇਗਾ। ਇਸ ਕਰਕੇ ਵਾਹਿਗੁਰੂ ਜੀ ਦੇ ਇਸ ਗੁਣ ਨੂੰ ਅਪਣਾਉਣਾ ਹੈ, ਸਭ ਦੇ ਨਾਲ ਪ੍ਰੇਮ ਕਰਨਾ ਹੈ, ਇਸ ਕੁਦਰਤ ਦੇ ਨਾਲ, ਕੁਦਰਤ ਦੇ ਬਣਾਏ ਹੋਏ ਜੀਵਾਂ ਨਾਲ। ਉਸ ਤੋਂ ਬਾਅਦ ਹੈ ਦਸਵਾਂ ਕਦਮ, ਉਹ ਹੈ ਉਸ ਇੱਕ ਦੇ ਨਾਲ ਇੱਕ ਹੋ ਜਾਣਾ, ਭਾਵ ਕਿ ਜੋ ਵੀ ਮੇਰੇ ਵਾਹਿਗੁਰੂ ਅਕਾਲ ਪੁਰਖ ਜੀ ਦੀ ਬੰਦਗੀ ਕਰਦੇ ਨੇ, ਵਾਹਿਗੁਰੂ ਅਕਾਲ ਪੁਰਖ ਜੀ ਦੇ ਨਾਲ ਜੁੜੇ ਹੋਏ ਨੇ, ਉਹਨਾਂ ਦੇ ਨਾਲ ਜੁੜਨ ਦੀ ਕੋਸ਼ਿਸ਼ ਕਰਨਾ, ਉਹਨਾਂ ਨੂੰ ਸਮਝਣ ਦੀ ਕੋਸ਼ਿਸ਼ ਕਰਨਾ, ਸਾਧ ਸੰਗਤ ਕਰਨਾ, ਕਿਉਂਕਿ ਸਾਧ ਸੰਗਤ ਦੇ ਵਿੱਚ ਕਈ ਅਜਿਹੀਆਂ ਰੱਬੀ ਰੂਹਾਂ ਹੁੰਦੀਆਂ ਨੇ ਜੋ ਮਾਲਕ ਦੇ ਨਾਲ ਜੁੜੀਆਂ ਹੋਈਆਂ ਨੇ। ਤਾਂ ਇਸ ਕਰਕੇ ਸਾਧ ਸੰਗਤ ਕਰਨੀ ਆ, ਕੀ ਪਤਾ ਮਾਲਕ ਦੀ ਕਿਰਪਾ ਦੇ ਨਾਲ ਸਾਡਾ ਵੀ ਮੇਲ ਕਿਸੇ ਉਸ ਗੁਰੂ ਦੇ ਪਿਆਰੇ ਦੇ ਨਾਲ ਹੋ ਜਾਵੇ ਜੋ ਗੁਰੂ ਚਰਨਾਂ ਦੇ ਨਾਲ ਜੁੜਿਆ ਹੋਵੇ ਅਤੇ ਸਾਡੀ ਵੀ ਬਾਹ ਫੜ ਕੇ ਗੁਰੂ ਚਰਨਾਂ ਦੇ ਕੋਲ ਲੈ ਜਾਵੇ। ਫਿਰ ਸਾਧ ਸੰਗਤ ਕਰਨੀ ਆ। ਤਾਂ ਦੇਖਣਾ ਜਦੋਂ ਆਪਾਂ ਇਹਨਾਂ 10 ਕੁ ਗੱਲਾਂ ਦਾ ਧਿਆਨ ਰੱਖਾਂਗੇ, ਪੜ੍ਹਨਾ ਸੁਣਨਾ, ਸਭ ਤੋਂ ਪਹਿਲਾਂ ਸੁਣਨਾ, ਬਾਣੀ ਨੂੰ ਸੁਣਨ ਦੀ ਆਦਤ ਪਾਵਾਂਗੇ, ਫਿਰ ਪੜ੍ਹਨ ਦੀ ਆਦਤ ਪਾਵਾਂਗੇ, ਫਿਰ ਬਾਣੀ ਨੂੰ ਗਾ ਕੇ ਪੜ੍ਹਾਂਗੇ, ਬਾਣੀ ਨੂੰ ਸਮਝਣਾ ਸ਼ੁਰੂ ਕਰਾਂਗੇ, ਬਾਣੀ ਦੇ ਗੁਣ ਅਪਣਾਉਣੇ ਸ਼ੁਰੂ ਕਰਾਂਗੇ, ਵਾਹਿਗੁਰੂ ਜੀ ਦੇ ਭਾਣੇ ਨੂੰ ਮੰਨਾਂਗੇ, ਵਾਹਿਗੁਰੂ ਜੀ ਦੀ ਬਣਾਈ ਹੋਈ ਕੁਦਰਤ ਦੇ ਨਾਲ ਪਿਆਰ ਕਰਾਂਗੇ, ਵਾਹਿਗੁਰੂ ਜੀ ਦੇ ਨਾਲ ਜੁੜੀਆਂ ਹੋਈਆਂ ਰੂਹਾਂ ਨੂੰ ਲੱਭ ਕੇ ਉਹਨਾਂ ਦੀ ਸਾਧ ਸੰਗਤ ਕਰਾਂਗੇ, ਤਾਂ ਵਾਹਿਗੁਰੂ ਅਕਾਲ ਪੁਰਖ ਜੀ ਸਾਡੇ ਤੇ ਵੀ ਕਿਰਪਾ ਕਰਨਗੇ।